अज का चौथा अंग आपां विचारांगे मनोविद्या नूं एकाग्र करिए सतगुरु गुरु ग्रंथ साहिब जी की बाणी विच अकाल पुरख वाहिगुरु की बख्शिश का रस वार वार हजूर ने गिणिया है जिथे शरीर के अंदर कई प्रकार के रस ने जिवें भगत की बाणी में कहते पांच तरह के रसां का जिक्र करते हैं मृग मीन भिरंग पतंग कुंचर ये एक एक रस इन्होंने है मृग मृग में एक रस है प्रधान है सुन का संगीत सुन का बहुत रस होता है मृग का रस है सुनना ते मदहोश हो जाना सुन विचों रस लैना यह भी साढ़े शरीर में एक सुन का रस बहुत वड्डा है कुछ सुनना चाहते हैं अपनी इस मीन मीन के अर्थ ने मच्छी मच्छी के कोल जेबा रस है वह खाण के रस में फसी हुई है यह भी मनुख में मौजूद है रंग कहते हैं सत संगत भवरे भवरे के सुंघण का रस है वह नासका राही सुंघता है पतंगा पतंगे वेखण का दिश रोग है हाथी में वाचना का रस है काम रस है यह पंजे रस पांच जानवरों में गिरे ने भगत जी ने कहते हे प्रभु इन्हों पंजा जानवरों में पंजा जानवरों में या पंछियों में कही एक एक रस के मारे के बेचारे गुलाम हो गए सारी जिंदगी अपनी जिंदगी इन्होंने खराब कर ली मेरे को वाल वेखो जदों जंगल में कोई शिकारी आन के तार बजाता कोई संगीत बजाता है कंडे कीड़े की आवाज करता है ते मिर्ग जिहड़ा जंगल में उन्हें सुन के उन्हें ख्याल ही भुल जाता है कि यह मैं पढ़ने वास्ते आया उसदे विच इन्ना मदहोश हो के तुरिया आता उस आवाज वल कि जिते वह संगीत बजता है ना उसके सामने आके बिल्कुल मस्त होकर खड़ा हो जाता है शिकारी उसके गल में संगल पा लेता है इस तरह जिहड़ा साध संगत अपनी उस्तत का नशा है ना अपनी उस्तत सुननी वड्याई सुननी यह भी साढ़े एक रस है वो गुलाम हो के जेड़ा साड़ी वड्याई करे वो सब चंगा लगता जेड़ा ना करे सह सुभाए उसके नाल मन जिहड़ा है वह दरेवे में चला जाता है मीन में मच्छी में रस है जेबा का वह जदों उन्हों कोई फड़ता है तो कुंडी नाल थोड़ा जि मास लग देता है मच्छी फड़न लगे और डोर पानी में सिटता है तो मच्छी दौड़ के आती अपनी जीभ नाल जदों उस मास को जीभ ला के वेखती ना बड़ा स्वाद लगता है क्योंकि वह एक लोहे की तेज धार कुंडी के उत्ते चढ़िया होया मास का टुकड़ा है जदों उन्हें मूंह लाती है तो बड़ा स्वाद बड़ा कौला लगता है बस इस भुलेखे कुंडी मूह में पा के उन्होंने लगता मास है पर मास के कुंडी होंगी मूह में पा के जो दबती है वह कुंडी मूह में पार हो जाती बिच फस जाती इस तरह उसकी मौत हो जाती समाप्ति हो जाती यह भी एक रस बंदे है कि वह जबान के रस के पिछे इन्ना गुलाम होंगे कि कई बार वो चीजा खाता रहता जिन्हों को शरीर का नुकसान होंगे ਇਹ ਮੀਨ ਦਾ ਰਸ ਮ੍ਰਿਗ ਮੀਨ ਭਰੰਗ ਭਰਿੰਗੀ ਇੱਕ ਸਾਧ ਸੰਗਤ ਭਵੇ ਨੂੰ ਕਹਿੰਦੇ ਨੇ ਜਿਹੜਾ ਵਾਜਣਾ ਗੰਧ ਦੇ ਰਸ ਵਿੱਚ ਲੀਨ ਹੋ ਕੇ ਫੁੱਲ ਤੇ ਬਹਿੰਦਾ ਹੈ ਤੇ ਕਮਲ ਦਾ ਫੁੱਲ ਸਵੇਰੇ ਖਿੜਦਾ ਹੈ ਉਹਦੇ ਵਿੱਚ ਬਹਿੰਦਾ ਤੇ ਸ਼ਾਮ ਨੂੰ ਜਿਉਂ ਜਿਉਂ ਸੂਰਜ ਡੁੱਬਦਾ ਉਹ ਫੁੱਲ ਇਕੱਠਾ ਹੋ ਜਾਂਦਾ ਤੇ ਅਖੀਰ ਨੂੰ ਉਹ ਫੁੱਲ ਉਸ ਭਵਰੇ ਨੂੰ ਪਤਾ ਹੁੰਦਾ ਕਿ ਇਹ ਫੁੱਲ ਮੇਰੀ ਮੌਤ ਦਾ ਸਾਧਨ ਬਣੇਗਾ पर वाचना के रस में गंध के रस में डुबा हुआ भवरा फुल छड़ के जाता नहीं और फस के अपनी मौत से हेड़ लेता है मृग मीन भिरंग पतंग कुंचर एक लोक विनाश पतंग तो रस है साध संगत वेखण का
ਉਹ ਨਜ਼ਰ ਦੇ ਰਸ ਵਿੱਚ ਇੰਨਾ ਡੁੱਬਦਾ ਹੈ ਕਿ ਸਾਹਮਣੇ ਦੀਵਾ ਬਲਦਾ ਵੇਖ ਕੇ ਉੱਧਰ ਤੁਰਿਆ ਜਾਂਦਾ ਹੈ। ਉਹਨੂੰ ਇਹ ਵੀ ਦਿਸਦਾ ਹੈ ਕਿ ਮੇਰੇ ਤੋਂ ਪਹਿਲਾਂ ਮੇਰੇ ਸਾਥੀ ਜਿਹੜੇ ਇਸ ਦੀਵੇ ਤੇ ਗਏ ਨੇ ਉਹ ਇਹਦੇ ਉੱਤੇ ਸੜ ਕੇ ਸੁਆਹ ਹੋ ਗਏ, ਪਰ ਅੱਖ ਵੇਖਣ ਦੇ ਰਸ ਵਿੱਚ ਇੰਨਾ ਲੀਨ ਹੋ ਕੇ ਉਹ ਸਿੱਧਾ ਉਸ ਦੀਵੇ ਤੇ ਛਾਲ ਮਾਰਦਾ ਤੇ ਸੜ ਕੇ ਮੌਤ ਦਾ ਸ਼ਿਕਾਰ ਹੋ ਜਾਂਦਾ। ਇਹ ਉਹਦੇ ਵਿੱਚ ਰਸ ਰਵਿਦਾਸ ਜੀ ਕਹਿੰਦੇ ਕੁੰਚਰ ਦਾ ਅਰਥ ਹੈ ਹਾਥੀ ਤੇ ਹਾਥੀ ਨੂੰ ਰਸ ਹੈ ਕਾਮ ਦਾ, ਉਹ ਕਾਮ ਦੇ ਰਸ ਵਿੱਚ ਮਤਵਾਲਾ ਹੋਇਆ ਟੋਏ ਵਿੱਚ ਡਿੱਗ ਕੇ ਆਪਣੀ ਸਾਰੀ ਜ਼ਿੰਦਗੀ ਖਰਾਬ ਕਰ ਲੈਂਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਮ੍ਰਿਤ ਮੀਨ ਭਿਰੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼ ਪੰਚ ਦੋਖ ਅਸਾਧ ਜਾਮੈ ਤਾਂ ਕੀ ਕੇਤਕ ਆਸ। ਸਾਡੇ ਸਰੀਰ ਵਿੱਚ ਇਹ ਪੰਜੇ ਰਸ ਨੇ, ਇਸ ਲਈ ਕੀ ਆਸ ਹੈ ਕਿ ਮਨੁੱਖ ਆਪਣੀ ਸਮਝ ਦੇ ਆਸਰੇ ਇਹਨਾਂ ਰਸਾਂ ਤੋਂ ਬਚ ਕੇ ਉਸ ਉੱਚੇ ਵਾਹਿਗੁਰੂ ਦੇ ਨਾਮ ਦੇ ਰਸ ਨੂੰ ਪ੍ਰਾਪਤ ਕਰ ਲਏਗਾ। ਇਹ ਕਿਉਂ ਹੁੰਦਾ ਹੈ? ਭਗਤ ਜੀ ਕਹਿੰਦੇ ਮਾਨਵੇ ਅਵਿਦਿਆ ਹਿਤ ਕੀਨ। ਅਵਿਦਿਆ ਦੇ ਅਰਥ ਨੇ ਅਗਿਆਨਤਾ, ਅਗਿਆਨਤਾ ਕਰਕੇ ਭਰਮ ਕਰਕੇ ਇਹ ਅੱਖਾਂ ਦੀ ਪੱਟੀ ਬੰਨ ਕੇ ਤੁਰਦਾ ਹੈ। ਸਭ ਕਹਿੰਦੇ ਵਿਵੇਕ ਦੀ ਮਲੀਨ, ਇਹਦੀ ਵਿਵੇਕ ਬੁੱਧੀ ਬੁੱਧੀ ਦਾ ਦੀਵਾ ਮਲੀਨ ਹੋ ਜਾਂਦਾ ਹੈ। ਸਾਰਾ ਕੁਝ ਜਾਣਦਾ ਹੋਇਆ ਵੀ ਫਿਰ ਉਸ ਕਾਰਨ ਵਿੱਚ ਆਪਣਾ ਜੀਵਨ ਖਰਾਬ ਕਰ ਲੈਂਦਾ ਹੈ। ਮੈਂ ਬੇਨਤੀ ਜਿਹੜੀ ਸਾਂਝੀ ਕਰਨੀ ਚਾਹੁੰਦਾ, ਅੱਜ ਦੇ ਸ਼ਬਦ ਵਿੱਚ ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਉਸ ਜੀਵ ਜਗਿਆਸੂ ਦੇ ਜੀਵਨ ਦੇ ਵਿੱਚ ਨਿਰੰਤਰ ਇੱਕ ਅੰਮ੍ਰਿਤ ਦੀ ਧਾਰ ਡਿੱਗਣੀ ਸ਼ੁਰੂ ਹੋ ਗਈ ਹੈ। ਅੰਮ੍ਰਿਤ ਪੀਂਦਾ ਪਰਮਾਤਮਾ ਦੇ ਰਸਤੇ ਤੇ। ਹੁਣ ਇਹ ਮੈਂ ਤਾਂ ਸ਼ੁਰੂ ਵਿੱਚ ਬੇਨਤੀ ਕੀਤੀ ਸੀ ਕਿ ਅੰਮ੍ਰਿਤ ਇਹੀ ਹੈ ਜਿਹੜਾ ਇਹਨਾਂ ਪੰਜ ਰਸਾਂ ਵਿੱਚ ਅਸੀਂ ਰੋਜ਼ ਇੱਕੋ ਹੀ ਚੀਜ਼ ਹੈ। ਜੀਵਨ ਇੱਕ ਸ਼ਕਤੀ ਹੈ, ਜੇ ਤੈਨੂੰ ਨੀਵੇਂ ਪਾਸੇ ਨੂੰ ਢਾਲ ਦਿਓ ਸਾਧ ਸੰਗਤ ਇਹ ਛੋਟੇ ਰਸਾਂ ਨੂੰ ਮੰਨ ਜਾਏਗਾ ਸਰੀਰ ਕਰਕੇ ਤੇ ਉਹਨਾਂ ਦਾ ਨਤੀਜਾ ਹੋਵੇਗਾ ਸਿਰਫ ਵਿਯੋਗ ਤੇ ਦੁੱਖ, ਉਹਦੇ ਤੋਂ ਸਿਵਾ ਕੁਝ ਨਹੀਂ। ਤੇ ਜਿਨ੍ਹਾਂ ਨੇ ਉਹਨਾਂ ਛੋਟੇ ਰਸਾਂ ਨੂੰ ਯੋਗ ਤਰੀਕੇ ਨਾਲ ਜ਼ਰੂਰਤ ਲਈ ਵਰਤਿਆ ਤੇ ਬਾਕੀ ਅੰਦਰ ਦੀ ਤਾਕਤ ਨੂੰ ਬਚਾਇਆ ਉਹ ਫਿਰ ਨਾਮ ਦੁਆਰਾ ਉਸ ਰਸ ਨੂੰ ਪ੍ਰਾਪਤ ਕਰ ਲੈਂਦੇ ਨੇ ਜਿਹਦੇ ਬਰਾਬਰ ਸੰਸਾਰ ਦਾ ਕੋਈ ਵੀ ਰਸ ਨਹੀਂ ਹੈ। ਕਹਿੰਦੇ ਜਦੋਂ ਕੋਈ ਮਨੁੱਖ ਵਾਹਿਗੁਰੂ ਦੇ ਨਾਮ ਦੁਆਰਾ ਆਪਣੀ ਜ਼ਿੰਦਗੀ ਦੇ ਅੰਦਰ ਅਭਿਆਸ ਕਰਦਾ ਹੈ, ਬਾਣੀ ਨਾਲ ਸੁਰਤ ਜੋੜਦਾ ਹੈ, ਅੰਤਰ ਇਕਾਗਰ ਚਿੱਤ ਹੁੰਦਾ ਹੈ, ਮਨ ਦੇ ਵਿੱਚ ਅੰਦਰਲੇ ਹਿੱਸੇ ਨਾਲ ਸਾਂਝ ਪਾਉਂਦਾ ਹੈ, ਆਪਣੀ ਧਿਆਨ ਸ਼ਕਤੀ ਦੁਆਰਾ ਤੇ ਪ੍ਰੇਮ ਦੀ ਸਾਂਝ ਦੁਆਰਾ ਅੰਦਰ ਲੇਵ ਲਾਉਣੀ ਸ਼ੁਰੂ ਕਰ ਦਿੰਦਾ ਹੈ ਤੇ ਉਹਦੇ ਅੰਦਰ ਹੀ ਇੱਕ ਨਾਮ ਦਾ ਖਜ਼ਾਨਾ ਫੁੱਟਣਾ ਸ਼ੁਰੂ ਹੋ ਜਾਂਦਾ ਹੈ। ਉਹਦੇ ਵਿੱਚ ਉਹਨੂੰ ਐਸਾ ਅਗਹਿ ਰਸ ਆਉਂਦਾ ਹੈ ਕਿ ਜਿਹਨੂੰ ਬਿਆਨ ਕਰਨਾ ਬੜਾ ਮੁਸ਼ਕਲ ਹੈ, ਜਿਹਦੇ ਸਾਹਮਣੇ ਸਾਧ ਸੰਗਤ ਜਿਹਨੂੰ ਉਹ ਰਸ ਮਿਲ ਗਿਆ ਉਹਨੂੰ ਸਮਝਾਉਣ ਦੀ ਲੋੜ ਨਾ ਰਹੀ ਕਿ ਬਾਹਰ ਦੁਨੀਆਂ ਵਿੱਚ ਇਹਨਾਂ ਰਸਾਂ ਨੂੰ ਤਿਆਗ, ਕਿਉਂਕਿ ਜਿਹਨਾਂ ਦੀ ਝੋਲੀ ਵਿੱਚ ਪਰਮਾਤਮਾ ਦੇ ਨਾਮ ਦਾ ਰਸ ਵਿਗ ਪਿਆ ਉਹਨਾਂ ਨੂੰ ਸੰਸਾਰ ਦੇ ਰਸ ਆਪੇ ਫਿੱਕੇ ਲੱਗਣੇ ਸ਼ੁਰੂ ਹੋ ਗਏ। ਸਤਿਗੁਰੂ ਨੇ ਬਚਨ ਕੀਤੇ ਇਹ ਰਸ ਨਾ ਤੂੰ ਅਨਰਸ ਰਾਜ ਰਹੀ ਤੇਰੀ ਪਿਆਸ ਨਾ ਜਾਏ। ਸਾਰੀ ਉਮਰ ਵੇਖੋ ਇਹਨੂੰ ਖਵਾ ਖਵਾ ਕੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਖਾਂਦਿਆਂ ਖਾਂਦਿਆਂ ਮੂੰਹ ਇਕੱਠਾ। ਕਦੀ ਤੁਸੀਂ ਵੇਖਣਾ ਛੋਟੇ ਬੱਚੇ ਦੀ ਜੀਭ ਵੇਖਣਾ, ਕਦੀ ਆਮ ਬੰਦੇ ਨਾਲੋਂ ਉਹ ਸਾਧ ਸੰਗਤ ਮੋਟੀ ਹੁੰਦੀ ਹੈ। ਜਦੋਂ ਤੁਸੀਂ 60 ਸਾਲ ਦੇ ਕਿਸੇ ਮਨੁੱਖ ਦੀ ਜੀਭ ਵੇਖਣਾ ਤੁਸੀਂ ਵੇਖੋਗੇ ਘਸ ਚੁੱਕੀ ਹੈ, ਛੋਟੀ ਹੋ ਗਈ ਹੈ, ਕਾਹਦੇ ਨਾਲ ਘਸ ਗਈ ਪਤਾ ਨਹੀਂ, ਕਿੰਨਾ ਕੁਝ ਅੰਨ ਖਾਧਾ ਸਾਰੀ ਉਮਰ ਖਾ ਖਾ ਕੇ। ਸਤਿਗੁਰੂ ਕਹਿੰਦੇ ਐ ਜੀਵਾ ਤੂੰ ਤੇ ਘਸ ਵੀ ਗਈ ਹੈ ਪਰ ਅਜੇ ਤੱਕ ਤੈਨੂੰ ਸੰਸਾਰ ਦੇ ਪਦਾਰਥ ਖਾ ਖਾ ਕੇ ਸਬਰ ਨਹੀਂ ਆਇਆ। ਖਾਂਦਿਆਂ ਖਾਂਦਿਆਂ ਮੂੰਹ ਘੱਟਾ ਪੈ ਲੰਦਿਆਂ ਸਭ ਅੰਗ ਤੇ ਸਰੀਰ ਦੇ ਅੰਗ ਕੱਪੜੇ ਪਾ ਪਾ ਕੇ ਘਸ ਗਏ। ਧਰਿੰਦ ਤਿੰਨਾਂ ਦਾ ਜੀਵਿਆ ਜਿਨ ਸੱਚ ਨਾ ਲੱਗੋ ਰੰਗ। ਇਸ ਤਰ੍ਹਾਂ ਰਸਨਾ ਨੂੰ ਕਹਿੰਦੇ ਕਿ ਤੂੰ ਕੱਲਾ ਭੋਜਨ ਖਾਣ ਲਈ ਇੱਥੇ ਨਹੀਂ ਆਈ। ਰਸਨਾ ਦੇ ਤਿੰਨ ਕੰਮ ਨੇ, ਇੱਕ ਇੰਦਰਾ ਵੇਖੋ ਸਾਧ ਸੰਗਤ, ਇੱਕ ਕਰਮ ਇੰਦਰਾ ਵੀ ਤੇ ਗਿਆਨ ਇੰਦਰਾ ਵੀ। ਰਸਨਾ ਨਾਲ ਬੋਲੀ ਦਾ ਵੀ ਹੈ, ਰਸਨਾ ਨਾਲ ਸਵਾਦ ਵੀ ਚੱਖੀਦਾ ਹੈ,
संसार के रसां दा खट्टा मीठा मनुख नूं पता लगदा है। ते इक तीजा कम इहदे विच है कि जदों कोई परमात्मा दे नाम नाल सांझ पाउंदा है ते बंदे दे शरीर दे विच पिया होया इक रस दा सोमा फुट के इस रस नाल दिल ते आ जांदा है। इह वी इक सच्चाई है, जिधर नूं रस मिले फिर अपने आप संसार के रस फिरके पै जांदे ने। इह रसना तूं अनरस राज रही तेरी प्यास ना जाए, प्यास ना जाए बोर्द किता है। जितर हर रस पल्ले ना पाए, हर रस पाए पल्ले पिए हर रस, बहुत ना तृष्णा लागे आए, पर ए हर रस कर्मी पाई है। सतगुर मिला जिस आए, कह नाम होर अंदरस सब विसरे, जा हर रस मन आए। गुरु नानक सच्चे पातशाह जी एक पास आप दोवें विषय लवेंगे, साडा जीवन विचकार खड़ा है। एक पासे शरीर के रस ने, एक पासे परमात्मा के नाम का रस है। आम संसार शरीर के रसां वल क्यों झुकदा है, इहदा की कारण है? परमात्मा के दर वल बड़े लोग घट क्यों जाते हैं? धार्मिक जगत के भी जो सर्वेक्षण किया जाए तो 100 के 90 आदमी परमात्मा के रस को हीन मिलेंगे। पढ़ा सुना के जरूर असी कपड़े जरूर पाए होंगे, पर कभी वह बूंद ना डिगी होगी जीवन में, क्योंकि जिंदी कभी खोज ही नहीं की। जिहड़ा साडा विषय नहीं है, जिन्हों असी जानना ही नहीं चाहते, वो धक्के थोड़ी साढ़े सिर से आके डिगन लगा, ये कभी सोचे ही नहीं। असी तो धर्म की भी दुनिया के बस ज्ञानी नशा है, वाजे वावे रूप करें श्रृंगार, तीन कम ने। असी धर्म को भी यही समझा है कि कुछ वाजे बजाए जाए, कुछ गल्लां सुनाइया जाए, कुछ कंध रस पूरे किए जाए, कुछ साड़ी वासना को पूरा करने की गल की जाए, परमात्मा नाल प्यार करने की किन्ने कु लोगों की जां सुमार्ग ते तुरन की किन्ने कु लोगों की इच्छा है। सच्चे पातशाह कहिंदे आम धार्मिक संसार की करता है, वो सिर्फ इस कर्म विच कृत दे विच मगन रहिंदा है कि ज्ञानी लज्जा है। ज्ञानी का अर्थ है धर्म की गल करन वाले लोग। सतगुरां ने रासलीला की व्याख्या की है, जदों रासलीला करन वाले रामलीला गाउंदे सन, नाटक करके वह गाउंदे सन, कहिंदे वह फिल्मांकन कर रहे हैं, धर्म का विखा रहे हैं, उस तरह के बन के उस तरह का साम कर रहे हैं जिवें पहला लोग होकर गुजरे ने। ज्ञानी नचन है, वाजे वावे वाजे बजाते ने, रूप करण शिंगार ते अपने शरीर के कई प्रकार के रूपों का शिंगार करते हैं। उच्चा कूका है ते उच्ची उच्ची कूका मार के लोगों को सुनाते हैं। उच्चा कूका वाता गावे ते उन्हां दी गलबात विच कोई व्यक्ति संतुष्ट नहीं हुंदा, सुनना ते ओही होवे ना जिहड़ा घट्टो घट्ट कुछ ना कुछ एक गल दा ते फैसला होवे बंदी जिंदगी च, बई आह गल सुन ली ते मन जिहड़ा सैटिस्फाई हो गया बई आह गल ठीक है। ते जे असीं आए मन नूं एकाग्र करन लई कि इहदे विच कुछ क्लीयरेंस आए, कुछ सफाई आ जाए, कुछ भटकना मुके, ते साध संगत जो कुछ सुनिया उहने 5-4 टुकड़े ही कर दिते मन दे, बई इह तां इह कहिंदे ने, दूसरा इह कहिंदा सी, दसो उस ज्ञान दा की करोगे जिहड़ा सानूं दुविधा विच पा गया। उहनां दा बोलना वी सिर्फ विवाद है, ऊचे कूके वाता गावे, जोधा का विचार मूर्ख पंडित हिकमत हुजत संजय धरे प्यार, ये दूसरे आसा दीवार दे। खैर मैं उस पासे नहीं जाना, फिर अपना विशा विच रह जाएगा। गल रस की चल रही है, एक पासे शरीर का रस है, किन्ने कु लोग खोजी ने सराते, और एक आपां सिर्फ विचार करनी है इहदा की कारण है कि संसारियां ने ते धर्म दे नशे की रस की खोज करनी की है। धर्मी बंदे ने इहदी खोज नहीं करदे दा कारण की, मैं 2-4 मिनटां विच बेनती कर, कारण सिर्फ इहना है कि जिहड़ा धर्म दा दरवाजा है ना, उहदे उत्ते लेबल कोई नहीं लगा, कोई खिचदायक, कोई एडवरटाइजमेंट नहीं भी तुसीं आओ अंदर तुहानूं रस मिलेगा, तुहानूं खाह मिलेगा, तुहानूं ओह मिलेगा। उहदे दरवाजे ते बिल्कुल सधारणता है, जां इउं कहो धर्म की शुरुआत बिल्कुल अलूणी ते फिक्की है, उहदे शुरू विच कोई रस नहीं होंदा। इह सच्चाई असीं एवें कह दिंदे आ, तुसीं अज बाणी पढ़ो तुहानूं अज सवाद आएगा, नहीं नहीं आ सकदा बिल्कुल भी।
ਜਦੋਂ ਪਹਿਲਾਂ ਕਰੋਗੇ ਸਵਾਦ ਦੀ ਗੱਲ ਛੱਡੋ ਉਹ ਵੀ ਸਵਾਦ ਗੁਆ ਜਾਣਾ ਜਿਹੜਾ ਸਰੀਰ ਵਿੱਚ ਸਵਾਦ ਅਸੀਂ ਸੰਸਾਰ ਦਾ ਲੈਣਾ ਇੱਕ ਵਾਰੀ ਹਨੇਰੀ ਚੁੱਲੇਗੀ ਅੰਦਰ ਪੂਰੀ ਫਿੱਕਾ ਹੋਏਗਾ ਜੀਵਨ ਤੁਸੀਂ ਪੜ੍ਹ ਕੇ ਵੇਖੋ ਭਾਈ ਗੁਰਦਾਸ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਾਧਨਾ ਕਰਕੇ ਸਾਨੂੰ ਵਿਖਾਈ ਹੈ ਵੀ ਸ਼ੁਰੂ ਕਿੱਥੋਂ ਹੁੰਦੀ ਹੈ ਤੇ ਸਮਾਪਤ ਕਿੱਥੇ ਹੁੰਦੀ ਹੈ ਉਹਨਾਂ ਨੇ ਬਚਨ ਕਿਹਾ ਕਿ ਜਦੋਂ ਗੁਰੂ ਬਾਬਾ ਜੀ ਨੇ ਸਾਨੂੰ ਸਾਧਨਾ ਕਰਕੇ ਵਿਖਾਈ ਮੈਂ ਗੱਲ ਸਿਰਫ ਇਹ ਕਰਨੀ ਚਾਹੁੰਦਾ ਕੀ ਕਾਰਨ ਕਿ ਧਾਰਮਿਕ ਜਗਤ ਦੇ ਬੰਦੇ ਧਰਮ ਨਹੀਂ ਕਮਾਉਂਦੇ ਉਹ ਵੀ ਪੰਥ ਵਿੱਚ ਹੀ ਰਹਿ ਜਾਂਦੇ ਨੇ ਰਾਹ ਵਿੱਚ ਹੀ ਰਹਿ ਜਾਂਦੇ ਉਹਦਾ ਕਾਰਨ ਹੈ ਕਿ ਧਰਮ ਦੀ ਸ਼ੁਰੂਆਤ ਅੱਗ ਫਿੱਕੀ ਹੈ ਉਹਦੇ ਵਿੱਚ ਕੋਈ ਮਿੱਠਾ ਨਹੀਂ ਉਹਦੇ ਕੀ ਹੋਇਆ ਇੱਕ ਝਲਕਾ ਆ ਗਿਆ ਛੋਟਾ ਜਿਹਾ ਨਾ ਸਿਰੇ ਬੰਦਾ ਫਿਰ ਨਾ ਛੱਡਦਾ ਗੁਰੂ ਨੂੰ ਪਤਾ ਹੈ ਵੀ ਜੇ ਇਹਨੂੰ ਥੋੜਾ ਜਿਹਾ ਨਾਮ ਪਾਇਆ ਤੇ ਦੌੜ ਜਾਣਾ ਭੱਜ ਜਾਣਾ ਸ਼ੁਰੂਆਤ ਫਿੱਕੀ ਹੈ ਭਾਈ ਗੁਰਦਾਸ ਜੀ ਕਹਿੰਦੇ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਆਪਣੇ ਸਿੱਖਾਂ ਨੂੰ ਬੰਦਗੀ ਕਰਕੇ ਮੁਕਾਈ ਵੀ ਇਸ ਤਰ੍ਹਾਂ ਕਰੀ ਇੱਕ ਪੌੜੀ ਵਿੱਚ ਆਉਂਦਾ ਹੈ ਵੀ ਪਹਿਲਾਂ ਬਾਬਾ ਜੀ ਨੇ ਬਖਸ਼ਿਸ਼ ਪ੍ਰਾਪਤ ਕਰਦੇ ਸੀ ਇਹ ਸ਼ਬਦ ਤਾਂ ਵਰਤਿਆ ਪਹਿਲਾਂ ਬਾਬੇ ਪਾਇਆ ਬਖਸ਼ਦਰ ਇਹ ਸ਼ਬਦ ਤਾਂ ਵਿੱਚ ਕੀਤਾ ਵੀ ਸਿੱਖਾਂ ਨੂੰ ਕਿਤੇ ਭੁਲੇਖਾ ਨਾ ਲੱਗੇ ਵੀ ਗੁਰੂ ਨਾਨਕ ਨੇ ਭਗਤੀ ਤਾਂ ਕੀਤੀ ਪਰਮਾਤਮਾ ਦੀ ਬਖਸ਼ਿਸ਼ ਲੈਣ ਲਈ ਉਹਨਾਂ ਨੂੰ ਤੇ ਬਖਸ਼ਿਸ਼ ਪਹਿਲਾਂ ਹੀ ਮਿਲੀ ਹੋਈ ਸੀ ਪਰ ਉਹਨਾਂ ਨੇ ਸਿੱਖਾਂ ਨੂੰ ਦੱਸਣਾ ਸੀ ਕਿ ਤੁਸੀਂ ਧਰਮ ਕਿਵੇਂ ਕਮਾਉਣਾ ਜਿਵੇਂ ਇੱਕ ਮਾਂ ਚੰਗੀ ਤਰ੍ਹਾਂ ਸਾਫ਼ ਬੋਲ ਲੈਂਦੀ ਹੈ ਪਰ ਉਹ ਆਪਣੇ ਬੱਚੇ ਨਾਲ ਤੋਤਲੀ ਭਾਸ਼ਾ ਵਿੱਚ ਗੱਲ ਕਰਦੀ ਹੈ ਕਿਉਂਕਿ ਜੇ ਮਾਂ ਤੋਤਲੀ ਭਾਸ਼ਾ ਵਿੱਚ ਬੱਚੇ ਨਾਲ ਨਾ ਬੋਲੇਗੀ ਤੇ ਸਾਰੀ ਉਮਰ ਬੱਚਾ ਬੋਲਣਾ ਹੀ ਨਹੀਂ ਸਿੱਖ ਸਕੇ ਹੁਣ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸ਼ਬਦ ਆਏ ਤੁਸੀਂ ਕਹਿੰਦੇ ਹੋ ਜਿਹਦੇ ਵਿੱਚ ਸੰਸਾਰ ਦੀ ਭਾਸ਼ਾ ਹੈ ਇੱਕ ਸੰਸਾਰੀ ਬੰਦੇ ਦੀ ਅਰਦਾਸ ਹੈ ਜਿਹੜਾ ਗੁਰਦੁਆਰੇ ਆਇਆ ਕੋਈ ਮਾਨ ਮੰਗਦਾ ਹੈ ਕੋਈ ਤਾਣ ਮੰਗਦਾ ਹੈ ਕੋਈ ਮਾਇਆ ਮੰਗਦਾ ਹੈ ਕੋਈ ਪੁੱਤਰ ਮੰਗਦਾ ਹੈ ਸ਼ਬਦ ਆਉਂਦੇ ਨਾ ਵਿੱਚ ਜਦਕਿ ਗੁਰੂ ਸਾਹਿਬ ਇਹ ਵੀ ਨਾਲ ਕਹਿੰਦੇ ਨੇ ਵੀ ਪਰਮਾਤਮਾ ਦਾ ਨਾਮ ਮੰਗਿਆ ਕਰ ਪਰ ਇਹ ਗੱਲਾਂ ਕਿਉਂ ਕਹਿਣੀਆਂ ਪਈਆਂ ਕਿ ਮਾਨ ਮੰਗੋ ਤਾਣ ਮੰਗੋ ਧਨ ਲਖਮੀ ਸੁਤ ਦੇ ਸਾਜਨੋ ਤੂੰ ਮੀਤ ਮੇਰਾ ਗ੍ਰਹਿ ਤੇਰੇ ਸਭ ਕੇ ਤੇਰੇ ਘਰ ਵਿੱਚ ਸਾਰਾ ਕੁਝ ਹੈ ਤੂੰ ਮੈਨੂੰ ਦੇ ਸੰਸਾਰ ਦੀ ਭਾਸ਼ਾ ਇਸ ਤਰ੍ਹਾਂ ਗੁਰੂ ਬਾਬਾ ਜੀ ਨੇ ਸਾਨੂੰ ਭਗਤੀ ਕਰਕੇ ਵਿਖਾਈ ਉਹਨਾਂ ਨੂੰ ਭਗਤੀ ਕਰਨ ਦੀ ਲੋੜ ਨਹੀਂ ਸੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਨੂੰ ਖੁਦ ਅੰਮ੍ਰਿਤ ਛਕ ਕੇ ਵਿਖਾਇਆ ਮੈਂ ਇਹ ਵੀ ਬੇਨਤੀ ਕਰਦਾ ਉਹਨਾਂ ਨੂੰ ਅੰਮ੍ਰਿਤ ਛਕਣ ਦੀ ਜ਼ਰੂਰਤ ਹੈ ਨਹੀਂ ਸੀ ਕਿਉਂਕਿ ਜਿਹੜਾ ਖੁਦ ਬਣਾ ਰਿਹਾ ਹੈ ਜਿਹੜਾ ਆਪ ਅੰਮ੍ਰਿਤ ਦਾ ਦਾਤਾ ਹੈ ਉਹਨੇ ਦੂਜਿਆਂ ਤੋਂ ਕਿਉਂ ਮੰਗਣਾ ਸੀ ਕਾਰਨ ਕੀ ਸੀ ਸਿਰਫ ਤਾਂ ਮੰਗਣਾ ਸੀ ਕਿ ਸਾਨੂੰ ਸਿਖਾਇਆ ਗਿਆ ਕਿ ਤੁਸੀਂ ਇਸ ਤਰ੍ਹਾਂ ਅੰਮ੍ਰਿਤ ਪੀਣਾ ਹੈ ਕਰਕੇ ਵਿਖਾਇਆ ਇਸ ਤਰ੍ਹਾਂ ਪਹਿਲਾਂ ਬਾਬੇ ਪਾਇਆ ਬਖਸ਼ ਦਰ ਪਿੱਛੋਂ ਦੇ ਫਿਰ ਘਾਲ ਕਮਾਈ ਫਿਰ ਘਾਲਣਾ ਕਰਕੇ ਦੱਸੀ ਵੀ ਇਸ ਤਰ੍ਹਾਂ ਘਾਲਣਾ ਕਰੀ ਦੀ ਤੇ ਉੱਥੇ ਬਚਨ ਕੀਤਾ ਹੈ ਕਹਿਣ ਲੱਗੇ ਰੇਤ ਅੱਕ ਆਹਾਰ ਕਰ ਰੁਲਾ ਕੀ ਗੁਰ ਕਰੀ ਵਿਛਾਈ ਜਿਹੜਾ ਵਿਸ਼ਾ ਮੈਂ ਥੋੜਾ ਜਿਹਾ ਸਾਂਝਾ ਕਰਨਾ ਹੈ ਕਿ ਧਰਮ ਦੀ ਸ਼ੁਰੂਆਤ ਬਿਲਕੁਲ ਫਿੱਕੀ ਹੈ ਇਹਦੇ ਆਰੰਭ ਵਿੱਚ ਕਿਸੇ ਰਸ ਦੀ ਸੰਭਾਵਨਾ ਵਿੱਚ ਨਾ ਪੈਣਾ ਭਾਈ ਗੁਰਦਾਸ ਜੀ ਕਹਿੰਦੇ ਬਾਬਾ ਜੀ ਨੇ ਜਦੋਂ ਭਗਤੀ ਕੀਤੀ ਉਹਨਾਂ ਨੇ ਰੇਤ ਖਾਧੀ ਰੇਤ ਦੇ ਬੱਕੇ ਮਾਰੇ ਅੱਗ ਖਾਧਾ ਤੇ ਰੋੜਾਂ ਦੀ ਵਿਛਾਈ ਕਰਕੇ ਨਾ ਰੋੜ ਥੱਲੇ ਰੋੜੇ ਰੱਖ ਕੇ ਬਹਿ ਗਏ ਹੁਣ ਇਹਦੇ ਧਿਆਨ ਦੇਣਾ ਇਹ ਸਿਰਫ ਦ੍ਰਿਸ਼ਟਾਂਤ ਦਿੱਤੇ ਨੇ ਇੱਥੇ ਇਹ ਅਰਥ ਨਾ ਕੱਢਣਾ ਵੀ ਉਹਨਾਂ ਰੇਤ ਖਾਧੀ ਕਈ ਵਾਰੀ ਅਣਜਾਣ ਪੁਣੇ ਵਿੱਚ ਅਸੀਂ ਅਰਥ ਕਰ ਵੀ ਲੈਂਦੇ ਵੀ ਵੇਖੋ ਉਹਨਾਂ ਨੇ ਰੇਤ ਖਾਧੀ ਸੀ ਉਹਨਾਂ ਨੇ ਅੱਖ ਖਾਧਾ ਸੀ ਉਹ ਇੱਟਾਂ ਵਿਛਾ ਕੇ ਬੈਠੇ ਸਨ ਐਸਾ ਨਹੀਂ ਹੈ ਰੇਤ ਖਾਣ ਦਾ ਮਤਲਬ ਸੀ ਵੀ ਜਦੋਂ ਪਹਿਲਾਂ ਕੋਈ ਬਾਣੀ ਪੜੇਗਾ ਨਾਮ ਜਪੇਗਾ ਉਹਦਾ ਮੂੰਹ ਇਸ ਤਰ੍ਹਾਂ ਫਿੱਕਾ ਹੋ ਜਾਏਗਾ ਜਿਵੇਂ ਰੇਤ ਖਾਣ ਦਾ ਹੁੰਦਾ ਹੈ ਇਹ ਇਸ਼ਾਰਾ ਕੀਤਾ ਗਿਆ ਅੱਗ ਖਾਣ ਦਾ ਮਤਲਬ ਪਹਿਲਾਂ ਕੁੜਿੱਤਣ ਅੰਦਰ ਪੈਦਾ ਹੋਵੇਗੀ ਕਿਉਂਕਿ ਮਨ ਜਿਹੜਾ ਹੈ ਉਹ ਸੰਸਾਰ ਦੇ ਰਸਾਂ ਵਿੱਚ ਪਤਾ ਨਹੀਂ ਕਿੰਨੇ ਸਮੇਂ ਤੋਂ ਬੱਝਾ ਪਿਆ ਤੇ ਅੱਜ ਉਹਦੇ ਉੱਤੇ ਪਾਬੰਦੀ ਲੱਗੀ ਹੈ ਉਹ ਅੰਦਰ ਬਗਾਵਤ ਨਾ ਕਰੇਗਾ ਉਹ ਰੋਏਗਾ ਨਾ ਅੰਦਰੋਂ ਕਲਪੇਗਾ ਨਾ ਵੀ ਮੈਨੂੰ ਦੇ ਕੋਈ ਪੈਗ ਪਾ ਕੇ ਕੋਈ ਰਸ ਦੇ ਇਸ ਵਿਰੋਧ ਵਿੱਚ ਇਸ ਬਗਾਵਤ ਵਿੱਚ ਜਿਹੜਾ ਬੰਦੇ ਦੇ ਸਰੀਰ ਵਿੱਚ ਮਨ ਵਿੱਚ ਟਕਰਾਵ ਹੁੰਦਾ ਹੈ ਉਹਦੇ ਵਿੱਚ ਕੌੜਾਪਣ ਆ ਜਾਂਦਾ ਰੇਤ ਅੱਗ ਆਹਾਰ ਕਰ ਤੇ ਰੋੜਾ ਕੀ ਗੁਰ ਕਰੀ ਵਿਛਾਈ ਰੋੜਾ ਦੀ ਵਿਛਾਈ ਤੇ ਬੈਠੇ
ਰੋਣਾ ਦਾ ਅਰਥ ਹੈ ਵੀ ਤੁਸੀਂ ਆਉਂਦੇ ਹੋ ਜਿਹੜੇ ਤੇ ਗੁਰਮੁਖ ਬੜੇ ਅਭਿਆਸੀ ਨੇ ਉਹ ਤੇ ਦਿਸਦਾ ਹੀ ਪਿਆ ਜਿੱਥੇ ਬੈਠੇ ਉੱਥੇ ਬੈਠ ਗਏ ਪਰ ਅੱਗੇ ਗੋਡਾ ਵੀ ਨਹੀਂ ਹਿਲਦਾ ਤੇ ਜਿਹੜਾ ਦੂਜਾ ਉਹ ਕਦੀ ਵੇਖੋ ਕਦੀ ਇਧਰ ਨੂੰ ਮੂੰਹ ਕਰਦਾ ਕਦੀ ਦੂਸਰੇ ਪਾਸੇ ਕਦੀ ਪੈਰ ਫੜਦਾ ਕਦੀ ਸਿਰ ਫੜਦਾ ਕਿਉਂਕਿ ਸ਼ੁਰੂ ਸ਼ੁਰੂ ਵਿੱਚ ਬਹਿਣਾ ਇਸ ਤਰ੍ਹਾਂ ਹੈ ਜਿਵੇਂ ਰੋੜਾਂ ਤੇ ਵਿਛਾਈ ਕਰਕੇ ਬੈਠਦਾ ਬੰਦੇ ਦੀਆਂ ਲੱਤਾਂ ਗੋਡੇ ਪੀੜ ਹੁੰਦੇ ਨੇ ਭਾਵੇਂ ਜਵਾਨ ਵੀ ਕਿਉਂ ਨਾ ਹੋਵੇ ਕਈ ਵਾਰੀ ਅਸੀਂ ਕਹਿੰਦੇ ਬਜ਼ੁਰਗੀ ਹੈ ਬਜ਼ੁਰਗੀ ਦੀ ਗੱਲ ਨਹੀਂ ਹੈ ਬਹਿਣਾ ਬਹੁਤ ਔਖਾ ਹੈ ਸਤਸੰਗਤ ਕਦੀ ਬਹਿ ਕੇ ਵੇਖਣਾ ਇਹ ਸਭ ਤੋਂ ਔਖੀ ਗੱਲ ਹੈ ਤੁਰਨਾ ਕੰਮ ਕਰਨਾ ਸਾਰੇ ਕੰਮ ਸੌਖੇ ਨੇ ਬਹਿਣਾ ਬਹੁਤ ਔਖਾ ਹੈ ਇਸ ਕਰਕੇ ਸ਼ੁਰੂਆਤ ਇਹਦੀ ਫਿੱਕੀ ਹੈ ਰੇਤ ਅਗ ਆਹਾਰ ਕਰ ਰੋਣਾ ਕੀ ਗੁਰ ਕਰੀ ਵਿਛਾਈ ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰਸ਼ੂ ਬਣ ਆਈ ਪਰਮਾਤਮਾ ਨਾਲ ਮੇਲ ਹੋਇਆ ਬਾਬਾ ਪਹਿਲਾ ਸੱਚਖੰਡ ਨਵ ਨਿਤ ਨਾਮ ਗਰੀਬੀ ਪਾਈ ਇਹ ਦੋ ਚੀਜ਼ਾਂ ਫਿਰ ਉਸ ਬੰਦੇ ਨੂੰ ਮਿਲਦੀਆਂ ਨੇ ਉਹ ਕਿਹੜੀਆਂ ਇੱਕ ਤੇ ਨਾਮ ਮਿਲਦਾ ਹੈ ਤੇ ਕਿਸੇ ਨੇ ਬੜੇ ਪਿਆਰ ਵਿੱਚ ਲਿਖਿਆ ਜਦੋਂ ਗੁਰੂ ਸਾਹਿਬ ਨੂੰ ਪਰਮਾਤਮਾ ਦੇ ਦਰੋਂ ਨਾਮ ਦੀ ਦਾਤ ਮਿਲੀ ਨਾ ਤੇ ਉਹਨਾਂ ਨੇ ਫਿਰ ਹੱਥ ਅੱਡ ਲਏ ਪ੍ਰਭੂ ਨੇ ਕਿਹਾ ਵੀ ਨਾਮ ਤੁਹਾਨੂੰ ਦੇ ਦਿੱਤਾ ਇਹਦੇ ਵਿੱਚ ਤੇ ਸਾਰਾ ਕੁਝ ਆ ਜਾਂਦਾ ਹੋਰ ਕੀ ਚਾਹੁੰਦੇ ਹੋ ਜਿੱਥੇ ਨਾਮ ਆ ਗਿਆ ਸਾਰੀਆਂ ਤਾਕਤਾਂ ਆ ਗਈਆਂ ਤੇ ਸਤਿਗੁਰੂ ਨੇ ਕਿਹਾ ਵੀ ਸੱਚੇ ਪਾਤਸ਼ਾਹ ਨਾਮ ਤੇ ਦਿੱਤਾ ਜੇ ਇਹਨੂੰ ਪਾਉਣਾ ਕਿਹੜੇ ਭਾਂਡੇ ਵਿੱਚ ਉਹ ਭਾਂਡਾ ਤੇ ਦੇ ਦਿਓ ਕਿਉਂਕਿ ਨਾਮ ਇੰਨੀ ਭਾਰੀ ਵਸਤੂ ਹੈ ਕਿ ਆਮ ਸੰਸਾਰੀ ਦੇ ਮਨ ਵਿੱਚ ਟਿਕਦਾ ਨਹੀਂ ਤਿਲਕ ਜਾਂਦਾ ਹੈ ਉਹਨਾਂ ਕਿਹਾ ਕਿਹੜਾ ਭਾਂਡਾ ਕਹਿਣ ਲੱਗੇ ਨਿਮਰਤਾ ਦਾ ਗਰੀਬੀ ਦਾ ਭਾਂਡਾ ਦਿਓ ਜੇ ਨਿਮਰਤਾ ਨਾ ਹੋਈ ਤੇ ਨਾਮ ਮਨ ਵਿੱਚੋਂ ਤਿਲਕ ਕੇ ਡਿੱਗ ਪੈਣਾ ਮੈਨੂੰ ਨੌ ਨਿਤ ਨਾਮ ਗਰੀਬੀ ਪਾਈ ਗਰੀਬੀ ਵੀ ਲਈ ਨਾਲ ਨਿਮਰਤਾ ਵੀ ਕਿਉਂਕਿ ਬੜਾ ਭਾਰਾ ਪਦਾਰਥ ਹੈ ਇਸ ਤਰ੍ਹਾਂ ਧਰਮ ਦੀ ਸ਼ੁਰੂਆਤ ਫਿੱਕੀ ਹੈ ਜਿਹੜੀ ਮੈਂ ਬੇਨਤੀ ਕਰ ਰਿਹਾ ਸਾਂ ਦੂਜੇ ਪਾਸੇ ਬੇਨਤੀ ਕਰਾਂ ਸੰਸਾਰ ਦੇ ਰਸ ਦੀ ਸ਼ੁਰੂਆਤ ਅੱਗ ਮਿੱਟੀ ਜਦੋਂ ਸ਼ੁਰੂ ਕਰੋਗੇ ਸੰਸਾਰ ਦੇ ਰਸ ਤੇ ਆਦਮੀ ਫੁੱਲ ਕੇ ਤੁਰਦਾ ਟੇਢਾ ਹੋ ਕੇ ਤੇ ਦੂਜੇ ਨੂੰ ਸਮਝਦੇ ਕੋਈ ਨਾ ਕਹਿੰਦਾ ਸੰਸਾਰ ਤੇ ਐਵੇਂ ਭਟਕਿਆ ਫਿਰਦਾ ਚਾਰ ਦਿਨ ਵੇਖੋ ਨਜ਼ਾਰਾ ਸੰਸਾਰ ਕਿੰਨਾ ਮਿੱਠਾ ਬੰਦੇ ਨੂੰ ਬੰਦਾ ਨੀ ਸਮਝਦਾ ਮਤਲਬ ਕਿਉਂਕਿ ਉਹਦੀ ਸ਼ੁਰੂਆਤ ਹੀ ਅੱਤ ਮਿੱਠੀ ਹੈ ਪਰ ਉਹਨੂੰ ਇਹ ਪਤਾ ਨਹੀਂ ਇਹ ਜਿਹੜਾ ਸੰਸਾਰ ਦਾ ਸੁੱਖ ਹੈ ਇਹਦਾ ਦਰਵਾਜ਼ਾ ਤੇ ਫੁੱਲਾਂ ਨਾਲ ਲੱਗਿਆ ਹੋਇਆ ਹੈ ਸੱਜਣਾ ਜਦੋਂ ਗੇਟ ਲੰਘ ਜਾਏਗਾ ਅਗਲੇ ਪਾਸੇ ਵੇਖੀ ਫਿਰ ਕੀ ਬਣਦਾ ਇਹ ਬਹੁਤ ਵੱਡਾ ਫਰਕ ਹੈ ਇਸ ਲਈ ਇੱਕ ਸ਼ਬਦ ਕਿਸੇ ਨੇ ਲਿਖਿਆ ਕਹਿੰਦੇ ਨੇ ਦੁੱਖ ਤੇ ਸੁੱਖ ਦੋਵੇਂ ਮਿੱਤਰ ਸਨ ਤੇ ਸੁੱਖ ਬੜਾ ਭੋਲਾ ਭਾਲਾ ਸੀ ਦੁੱਖ ਬੜਾ ਚਲਾਕ ਸੀ ਤੇ ਜਿੱਥੇ ਵੀ ਦੋਵੇਂ ਜਾਂਦੇ ਲੋਕ ਸੁੱਖ ਨੂੰ ਦਰਵਾਜ਼ਾ ਖੋਲ ਕੇ ਘਰ ਵਾੜ ਲੈਂਦੇ ਸਨ ਤੇ ਦੁੱਖ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਸਨ ਕਿਉਂਕਿ ਦੁੱਖ ਨੂੰ ਕੌਣ ਘਰ ਵਿੱਚ ਲਿਆ ਦੋਵੇਂ ਮਿੱਤਰ ਸਨ ਤੇ ਦੁੱਖ ਬੜਾ ਇਸ ਗੱਲ ਤੋਂ ਦੁਖੀ ਸੀ ਕਿ ਮੈਨੂੰ ਆਪਣੇ ਘਰ ਹੀ ਕੋਈ ਨਹੀਂ ਆਉਣ ਦਿੰਦਾ ਕੋਈ ਤੇ ਸੁੱਖ ਨੂੰ ਸਾਰੇ ਸੱਦਦੇ ਨੇ ਘਰ ਵਿੱਚ ਦੋਵੇਂ ਸਨ ਮਿੱਤਰ ਤੇ ਦੁੱਖ ਨੇ ਇੱਕ ਦਿਨ ਚਾਲ ਖੇਡੀ ਉਹਨੇ ਕਿਹਾ ਵੀ ਚੱਲ ਆਪਾਂ ਬਾਹਰ ਅੱਜ ਗਰਮੀ ਬੜੀ ਹੈ ਇਸ਼ਨਾਨ ਕਰਕੇ ਆਈ ਨਹਾ ਕੇ ਆਈ ਦੋਵੇਂ ਚਲੇ ਗਏ ਹੁਣ ਸੁੱਖ ਦੇ ਕੱਪੜੇ ਆਪਣੇ ਸਨ ਉਹਦੇ ਉੱਤੇ ਲਿਖਿਆ ਹੋਇਆ ਸੀ ਸੁੱਖ ਸਾਰੇ ਕੱਪੜਿਆਂ ਦਾ ਦੁੱਖ ਦੇ ਆਪਣੇ ਕੱਪੜੇ ਸਨ ਉਹਦੇ ਉੱਤੇ ਲਿਖਿਆ ਹੋਇਆ ਸੀ ਦੁੱਖ ਦੋਵਾਂ ਨੇ ਆਪੋ ਆਪਣੇ ਵਸਤਰ ਕਹਿੰਦੇ ਉਤਾਰੇ ਕਹਾਣੀ ਸਮਝਣ ਵਾਸਤੇ ਆਪੋ ਆਪਣੇ ਵਸਤਰ ਉਤਾਰੇ ਤੇ ਨਦੀ ਵਿੱਚ ਛਾਲ ਮਾਰ ਗਏ ਜਦੋਂ ਸੁੱਖ ਤੇ ਦੁੱਖ ਦੋਵੇਂ ਨਹਾਉਂਦੇ ਸਨ ਦੁੱਖ ਅੱਕ ਬਚਾ ਕੇ ਕਾਲੇ ਨਾਲ ਬਾਹਰ ਨਿਕਲਿਆ ਉਹਨੇ ਸੁੱਖ ਵਾਲੇ ਕੱਪੜੇ ਪਾ ਲਏ ਸੁੱਖ ਅਜੇ ਨਿਕਲਿਆ ਨਹੀਂ ਸੀ ਉਹਨੇ ਸੁੱਖ ਵਾਲੇ ਕੱਪੜੇ ਪਾ ਲਏ ਜਿਹਨਾਂ ਉੱਤੇ ਲਿਖਿਆ ਸੀ ਸੁੱਖ ਤੇ ਉਹ ਕੱਪੜੇ ਪਾ ਕੇ ਪਿੰਡ ਵੱਲ ਦੌੜ ਗਿਆ ਪਿੱਛੋਂ ਸੁੱਖ ਨਿਕਲਿਆ ਤੇ ਮਜ਼ਬੂਰ ਨੂੰ ਦੁੱਖ ਵਾਲੇ ਕੱਪੜੇ ਪਾਉਣੇ ਪਏ ਹੁਣ ਕੱਪੜੇ ਬਦਲੇ ਗਏ ਜਦੋਂ ਪਿੰਡ ਗਏ ਲੋਕੀ ਮੂੰਹ ਥੋੜੀ ਰਹਿੰਦੇ ਨੇ ਲੋਕ ਤੇ ਕੱਪੜੇ ਰਹਿੰਦੇ ਨੇ ਦੁੱਖ ਨੇ ਸੁੱਖ ਵਾਲੇ ਕੱਪੜੇ ਪਾਏ ਸਨ ਤੇ ਜਿਹਨੇ ਵੇਖਿਆ ਉਹਨੇ ਦੁੱਖ ਨੂੰ ਸੁੱਖ ਵਾਲੇ ਕੱਪੜੇ ਵੇਖ ਕੇ ਆਪਣੇ ਘਰ ਵਾੜ ਲਿਆ ਪਤਾ ਉਦੋਂ ਲੱਗਣ ਨੂੰ ਉਹਦੇ ਨਾਲ ਸਾਂਝ ਪਈ ਇਸ ਲਈ ਕਹਿੰਦੇ ਹੁਣ ਸਦੀਆਂ ਤੋਂ ਲੈ ਕੇ ਸੁੱਖ ਦੁੱਖ ਵਾਲੇ ਕੱਪੜੇ ਪਾ ਕੇ ਫਿਰਦਾ ਹੈ ਉਹਦੇ ਕੱਪੜੇ ਵੇਖ ਕੇ ਲੋਕ ਸੁੱਖ ਨੂੰ ਅੰਦਰ ਨਹੀਂ ਆਉਣ ਦਿੰਦੇ ਤੇ ਦੁੱਖ ਨੂੰ ਸਾਰੇ ਲੋਕਾਂ ਨੇ ਆਪਣੇ ਜੀਵਨ ਵਿੱਚ ਵਾੜ ਲਿਆ ਕਿਉਂਕਿ ਲੱਗਦਾ ਉਹ ਸੁੱਖ ਹੈ ਇਸ ਕਰਕੇ ਪਰਮਾਤਮਾ ਦੇ ਨਾਮ ਦਾ ਰਸ ਆਨੰਦ ਜਿਹਦੀ ਸ਼ੁਰੂਆਤ ਅੱਤ ਫਿੱਕੀ ਹੈ
ਤੇ ਵੈਗੂ ਦੇ ਨਾਮ ਤੋਂ ਦੂਸਰੇ ਪਾਸੇ ਸੰਸਾਰ ਦੇ ਰਸ ਜਿਨ੍ਹਾਂ ਦੀ ਸ਼ੁਰੂਆਤ ਬਹੁਤ ਹੀ ਰਸਦਾਇਕ ਹੈ ਅਖੀਰ ਨੂੰ ਉਹ ਦੁੱਖ ਵਿੱਚ ਤਬਦੀਲ ਹੋ ਜਾਂਦੀ ਹੈ। ਅੱਜ ਦੇ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਐਸੇ ਗੁਰਮੁਖ ਦੀ ਵਿਆਖਿਆ ਕਰ ਰਹੇ ਨੇ ਜਿਹੜਾ ਜ਼ਿੰਦਗੀ ਵਿੱਚ ਗੁਰੂ ਦੇ ਹੁਕਮ ਨੂੰ ਕਮਾ ਕੇ ਇਸ ਮਾਰਗ ਵਿੱਚ ਅੱਗੇ ਵਿਕਾਸ ਤਰੱਕੀ ਕਰਕੇ ਲੰਘ ਗਿਆ ਉਹਦੇ ਜੀਵਨ ਵਿੱਚ ਵਰਸ਼ ਅੰਮ੍ਰਿਤ ਧਾਰ ਬੂੰਦ ਸੁਹਾਵਣੀ ਉਹਦੀ ਜ਼ਿੰਦਗੀ ਦੇ ਵਿੱਚ ਇੱਕ ਅੰਮ੍ਰਿਤ ਦੀ ਬੂੰਦ ਉਹਦੇ ਸਰੀਰ ਦੇ ਅੰਦਰੋਂ ਇੱਕ ਆ ਰਹੀ ਅੰਦਰ ਇੱਕ ਰਸ ਹੈ। ਬਾਬਾ ਫਰੀਦ ਜੀ ਦੇ ਬਚਨ ਪੜ੍ਹ ਕੇ ਵੇਖੋ ਫਰੀਦਾ ਰੱਬ ਖਜੂਰੀ ਪੱਕੀਆਂ ਮਾਖੀਆਂ ਨਦੀ ਬਹਾਨ ਉਹ ਤੇ ਸੀ ਨਾ ਫਿੱਕਾ ਜੀਵਨ ਹੁਣ ਰਸ ਵਾਲੇ ਦੀ ਸ਼ੁਰੂ ਹੋਈ। ਕਹਿੰਦੇ ਰੱਬ ਦਾ ਪਿਆਰ ਬੰਦੇ ਦੇ ਅੰਦਰ ਇਸ ਤਰ੍ਹਾਂ ਜਿਵੇਂ ਖਜੂਰਾਂ ਪੱਕੀਆਂ ਹੋਣ ਇੰਨਾ ਮਿੱਠਾ ਹੈ। ਰੱਬ ਖਜੂਰੀ ਪੱਕੀਆਂ ਮਾਖੀਆਂ ਨਈ ਬਹਾਨ ਨਈ ਦਾ ਅਰਥ ਹੈ ਨਦੀ ਤੇਰੇ ਸਰੀਰ ਦੇ ਅੰਦਰ ਪਰਮਾਤਮਾ ਦੇ ਰਸ ਦੀ ਇੱਕ ਨਦੀ ਕੋਈ ਵਗਦੀ ਹੈ ਪਰ ਤੂੰ ਉਹਦੇ ਕੰਢੇ ਪੈ ਕੇ ਪਿਆਸਾ ਭਰੀ ਜਾਂਦਾ ਤੈਨੂੰ ਪਤਾ ਨਹੀਂ ਇਹਦੇ ਵਿੱਚੋਂ ਨਾਮ ਦਾ ਰਸ ਕਿਹੜਾ ਕਿਹਾ। ਮਾਖਿਆ ਨਹੀਂ ਬਹਾਨ ਜੋ ਜੋ ਬੰਝਿਆ ਡੀਹੜਾ ਬੰਝਿਆ ਦਾ ਅਰਥ ਲੰਘਦਾ ਹੈ ਤੇਰੀ ਉਮਰ ਦਾ ਜਿਹੜਾ ਜਿਹੜਾ ਦਿਨ ਲੰਘਦਾ ਜਾਂਦਾ ਹੈ ਸੋ ਉਮਰ ਹੱਥ ਪਵਨ ਇਹ ਰਸ ਪੀਣ ਤੋਂ ਬਿਨਾਂ ਤੂੰ ਜ਼ਿੰਦਗੀ ਖਰਾਬ ਕਰ ਰਿਹਾ। ਉਹਨਾਂ ਨੇ ਹੋਰ ਬਚਨ ਕਿਹਾ ਕਿ ਸ਼ੱਕਰ ਖੰਡ ਨਿਵਾਸ ਗੁੜ ਮਾਖਿਓ ਮਾਂਝਾ ਦੁੱਧ ਸਭੇ ਵਸਤੂ ਮਿੱਠੀਆਂ ਕਿਉਂਕਿ ਉਹਨਾਂ ਨੂੰ ਜਦੋਂ ਅੱਲਾ ਦੇ ਨਾਮ ਦਾ ਰਸ ਆਇਆ ਵਿਆਖਿਆ ਤੇ ਉਹਨਾਂ ਕਰਨੀ ਸੀ ਕੁਦਰਤੀ ਤੌਰ ਤੇ ਉਸ ਰਸ ਦੀ ਵਿਆਖਿਆ ਕਰਨੀ ਸੀ। ਹੁਣ ਉਹ ਕਿਹੜੇ ਉਦਾਹਰਨ ਕਿਹੜੇ ਦੇਣ ਸੰਸਾਰੀ ਉਦਾਹਰਨ ਦੇਣੇ ਪੈਣੇ ਸੀ ਹੋਰ ਕੋਈ ਉਦਾਹਰਨ ਨਹੀਂ ਸੀ ਕੋਈ ਉਦਾਹਰਨ ਨਹੀਂ ਸੀ। ਜਦੋਂ ਚਰਨਾਂ ਨਾਲ ਚਿੱਤ ਜੁੜਿਆ ਬਹੁਤ ਸੁੰਦਰ ਕਿਸੇ ਨੇ ਗਾਥਾ ਕਹੀ ਹੈ ਇਹ ਰਸ ਬਹੁਤ ਵੱਡਾ ਹੈ। ਕਲਗੀਆਂ ਵਾਲੇ ਪਾਤਸ਼ਾਹ ਦੇ ਬਚਨ ਪੜ੍ਹਦੇ ਹਾਂ ਉਹਨਾਂ ਦੀ ਜ਼ਿੰਦਗੀ ਦੀ ਇੱਕ ਘਟਨਾ ਵੀ ਹੈ ਕਿਉਂਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਆਪਣੀ ਜ਼ਿੰਦਗੀ ਦੀ ਬਹੁਤੀਆਂ ਸ਼ਾਮਾਂ ਜਿਹੜੀਆਂ ਨੇ ਕਿਸੇ ਨਾ ਕਿਸੇ ਦਰਿਆ ਦੇ ਕਿਨਾਰੇ ਤੇ ਕੱਟਦੇ ਰਹੇ ਇਹ ਉਹਨਾਂ ਦਾ ਸੁਭਾਅ ਸੀ। ਗੁਰੂ ਗੋਬਿੰਦ ਸਿੰਘ ਦੀ ਜ਼ਿੰਦਗੀ ਤੁਸੀਂ ਪੜ੍ਹ ਕੇ ਵੇਖੋ ਪਹਿਲੇ 6 ਸਾਲ ਉਹ ਵੀ ਦਰਿਆ ਦੇ ਕਿਨਾਰੇ ਗੰਗਾ ਪਟਨਾ ਸਾਹਿਬ ਦੇ ਵਿੱਚ ਦਰਿਆ ਵੀ ਛੱਡਿਆ ਉਹਨਾਂ ਸਾਰੇ ਨੂੰ ਪਾਣੀ ਦਾ ਕੰਢਾ ਵੀ ਛੱਡਿਆ ਉਹਨਾਂ ਨੇ ਉੱਥੋਂ ਨਿਕਲੇ ਅਨੰਦਪੁਰ ਸਾਹਿਬ ਆਏ ਤੇ ਉੱਥੇ ਸਤਲੁਜ ਦਾ ਕਿਨਾਰਾ ਹਰ ਸ਼ਾਮ ਉਹਨਾਂ ਦੀ ਸਤਲੁਜ ਦੇ ਕਿਨਾਰੇ ਪਰਮਾਤਮਾ ਦੀ ਬੰਦਗੀ ਕਰਦਿਆਂ ਗੁਜ਼ਰਦੀ ਸੀ। ਉੱਥੋਂ ਥੋੜੇ ਸਾਲਾਂ ਦੇ ਨਿਕਲੇ ਪੌਂਡਾ ਸਾਹਿਬ ਗਏ ਤੇ ਪੌਂਡਾ ਸਾਹਿਬ ਫਿਰ ਉੱਥੇ ਯਮੁਨਾ ਨਾਲ ਕੋਈ ਵਗਦੀ ਹੈ ਇਹਦਾ ਕੀ ਕਾਰਨ ਹੈ ਕਿਉਂਕਿ ਜਿਹੜੇ ਰੱਬ ਨਾਲ ਜੁੜੇ ਨਾ ਸਾਧ ਸੰਗਤ ਉਹਨਾਂ ਦੇ ਰਸਤੇ ਵਿੱਚ ਕੁਦਰਤ ਆਉਂਦੀ ਰੱਬ ਪੱਧਰਾਂ ਨਾਲ ਪਿਆਰ ਨਹੀਂ ਕਰਦਾ ਇਹ ਤੇ ਸਿਰਫ ਸਾਧਨ ਨੇ ਕਿ ਅਸੀਂ ਮੰਦਰ ਮਸਜਿਦ ਗੁਰਦੁਆਰੇ ਜਾਈਏ ਜਿੱਧਰ ਕਿਸੇ ਦਾ ਮਨ ਡੂੰਘੇ ਥਾਂ ਤੇ ਜੁੜਦਾ ਹੈ ਉਹ ਫਿਰ ਖੁੱਲੇ ਬਾਗਾਂ ਦੀ ਖੋਜ ਕਰਦਾ ਹੈ ਉਹ ਕਿਤੇ ਝਾੜੀਆਂ ਦੀ ਖੋਜ ਕਰਦਾ ਹੈ ਕਿਸੇ ਇਕਾਂਤ ਦੀ ਖੋਜ ਕਰਦਾ ਹੈ ਕਿਉਂਕਿ ਕਰਤੇ ਦੇ ਜਦੋਂ ਦੀਦਾਰ ਹੁੰਦੇ ਨੇ ਉਹਦੇ ਤੋਂ ਪਹਿਲਾਂ ਉਹਦੀ ਕੁਦਰਤ ਦੇ ਦੀਦਾਰ ਹੁੰਦੇ ਨੇ ਅਜੇ ਤੇ ਅਸਾਂ ਕੁਦਰਤ ਵੇਖੀ ਕੋਈ ਨਹੀਂ ਅਜੇ ਤੇ ਅਸੀਂ ਕੁਦਰਤ ਵੀ ਨਹੀਂ ਵੇਖੀ ਕਦਰ ਕਰਤਾ ਕਿੱਥੇ ਵੇਖਣਾ ਹੈ। ਗੁਰੂ ਅਰਜਨ ਦੇਵ ਜੀ ਦੇ ਬਚਨ ਪੜ੍ਹੋ ਕਰਤੇ ਕੁਦਰਤੀ ਮੁਸ਼ਤਾਕ ਮੁਸ਼ਤਾਕ ਦੇ ਅਰਥ ਨੇ ਆਸ਼ਕ ਹੇ ਕਰਤੇ ਹੇ ਅਕਾਲ ਪੁਰਖ ਤੈਨੂੰ ਅਜੇ ਵੇਖਿਆ ਨਹੀਂ ਪਰ ਤੇਰੀ ਕੁਦਰਤ ਵੇਖ ਕੇ ਇੰਨੀ ਸੁੰਦਰ ਹੈ ਉਹਨੂੰ ਵੇਖ ਕੇ ਤੇਰੇ ਦਰਸ਼ਨ ਕਰਨ ਦੀ ਇੱਛਾ ਮੇਰੇ ਮਨ ਵਿੱਚ ਪੈਦਾ ਹੋ ਗਈ। ਕੁਦਰਤ ਰਾਹ ਵਿੱਚ ਆਉਂਦੀ ਹੈ ਤਾਂ ਹੀ ਜਦੋਂ ਰਹਿ ਰਾਜ ਸ਼ੁਰੂ ਹੁੰਦਾ ਹੈ। ਅੱਜ ਕੱਲ੍ਹ ਤੇ ਨਹੀਂ ਪੁਰਾਣੇ ਸਿੱਖ ਪਿਆਰ ਵਾਲੇ ਅਜੇ ਵੀ ਉਹ ਸ਼ਬਦ ਪੜ੍ਹਦੇ ਨੇ ਕਿ ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲੱਗੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਸ਼ਾਮ ਨੂੰ ਸਤਲੁਜ ਦੇ ਕਿਨਾਰੇ ਤੇ ਬੈਠੇ ਨੇ ਰਹਿ ਰਾਸ ਦਾ ਕੀਰਤਨ ਹੋਇਆ ਸੋਦਰ ਦਾ ਰਹਿ ਰਾਸ ਪੜ੍ਹੀ ਗਈ ਤੇ ਰਹਿ ਰਾਸ ਤੋਂ ਬਾਅਦ ਸੱਚੇ ਪਾਤਸ਼ਾਹ ਜੀ ਧਿਆਨ ਮਗਨ ਹੋ ਗਏ ਪਰਮਾਤਮਾ ਦੇ ਚਰਨਾਂ ਵਿੱਚ ਲਿਵ ਲੱਗ ਗਏ ਸਿੱਖ ਕੋਲ ਬੈਠੇ ਸਮਾਪਤੀ ਹੋ ਗਈ ਤੇ ਗੁਰੂ ਸਾਹਿਬ ਉਸ ਰਸ ਵਿੱਚ ਇੰਨੇ ਲੀਨ ਹੋਏ ਬੋਲਣਾ ਨਹੀਂ ਚਾਹੁੰਦੇ ਸਿੱਖਾਂ ਨੂੰ ਇਸ਼ਾਰਾ ਕਰਦੇ ਨੇ ਚਲੇ ਜਾਓ।
ਸਿੱਖਾਂ ਨੂੰ ਇਸ਼ਾਰਾ ਕਰਦੇ ਨੇ ਚਲੇ ਜਾਓ, ਦੋ ਚਾਰ ਗਏ ਬਾਕੀ ਫਿਰ ਬੈਠ ਗਏ, ਫਿਰ ਥੋੜੇ ਚਿਰ ਬਾਅਦ ਕਿਹਾ ਤੁਸੀਂ ਚਲੇ ਜਾਓ, ਰਾਤ ਦਾ ਹਨੇਰਾ ਵੱਧਦਾ ਜਾਂਦਾ, ਇੱਕ ਮਿਸਾਲ ਕੋਲ ਜਗਦੀ ਸਿਰ। ਅਖੀਰ ਨੂੰ ਜਦੋਂ ਬਹੁਤ ਸਮੇਂ ਵਾਲੀ ਪਿਆ ਤੇ ਸਿੱਖ ਕੋਲੋਂ ਨਾ ਗਏ ਤੇ ਸਤਿਗੁਰਾਂ ਨੇ ਫਿਰ ਬਚਨ ਕੀਤੇ, ਕਹਿਣ ਲੱਗੇ ਭਾਈ ਮੈਂ ਕਿੰਨੀ ਵਾਰੀ ਤੁਹਾਨੂੰ ਕਿਹਾ ਜਾਓ ਲੰਗਰ ਦਾ ਪ੍ਰਬੰਧ ਕਰੋ, ਮੈਂ ਆਪੇ ਆ ਜਾਵਾਂਗਾ, ਕੱਲਾ ਆ ਜਾ, ਮੈਨੂੰ ਜੁੜਨ ਦਿਓ। ਤੇ ਇੱਕ ਸਿੱਖ ਨੇ ਹੱਥ ਜੋੜ ਕੇ ਕਿਹਾ ਸੱਚੇ ਪਾਤਸ਼ਾਹ ਪਤਾ ਨਹੀਂ ਕੀ ਗੱਲ ਹੈ, ਜਦੋਂ ਤੁਹਾਡੇ ਕੋਲ ਬਹਿੰਦਾ ਪਰਤ ਕੇ ਸੰਸਾਰ ਭੁੱਲ ਜਾਂਦਾ ਹੈ, ਤੁਹਾਡੇ ਕੋਲ ਉੱਠਣ ਨੂੰ ਚੇਤੀ ਨਹੀਂ ਕਰਦਾ, ਮਨ ਨਹੀਂ ਕਰਦਾ, ਇਹਦਾ ਜਵਾਬ ਸਾਨੂੰ ਦਿਓ, ਤੁਹਾਡੇ ਵਿੱਚ ਕਿਹੜੀ ਚੁੰਬਕ ਹੈ, ਕਿਹੜੀ ਖਿੱਚ ਹੈ ਕਿ ਤੁਸੀਂ ਤੁਹਾਡੇ ਕੋਲੋਂ ਉੱਠਣ ਨੂੰ ਚਿੰਤ ਨਹੀਂ ਕਰਦਾ, ਨਹੀਂ ਤੇ ਲੋਕ ਧਰਮ ਕਮਾਉਂਦੇ ਨੇ ਘੜੀਆਂ ਵੇਖ ਵੇਖ ਕੇ ਪਾਸੇ ਮਾਰ ਮਾਰ ਕੇ ਅੱਗ ਜਾਂਦੇ ਨੇ, ਕਦੋਂ ਸਮਾਪਤੀ ਹੋਵੇ ਤੇ ਕਦੋਂ ਜਾਣ ਛੋੜੇ, ਕੀ ਕਾਰਨ ਤੁਹਾਡੇ ਕੋਲੋਂ ਜਾਣ ਨੂੰ ਚਿੰਤ ਕਿਉਂ ਨਹੀਂ ਕਰਦਾ। ਤੇ ਸਤਿਗੁਰੂ ਕਿਸੇ ਡੂੰਘੇ ਥਾਂ ਤੇ ਰਸ ਵਿੱਚ ਚਲੇ ਗਏ, ਉਹਨਾਂ ਨੇ ਫਿਰ ਜਵਾਬ ਦਿੱਤਾ ਸੀ, ਕਹਿਣ ਲੱਗੇ ਗੁਰੂ ਕੇ ਸਿੱਖੋ ਇਹਦਾ ਕਾਰਨ ਸਿਰਫ ਇੱਕੋ ਹੈ, ਮੇਰੇ ਕੋਲੋਂ ਤੁਹਾਡਾ ਜਾਣ ਨੂੰ ਚਿੰਤ ਸਿਰਫ ਤਾਂ ਨਹੀਂ ਕਰਦਾ ਕਿਉਂਕਿ ਜਿੱਦਣ ਮੈਂ ਆਪਣੇ ਰੱਬ ਨੂੰ ਛੱਡ ਕੇ ਇਸ ਧਰਤੀ ਤੇ ਆਉਣ ਲੱਗਾ ਸੀ, ਉਦਣ ਮੇਰਾ ਵੀ ਚਿੰਤ ਉਹਨੂੰ ਛੱਡ ਕੇ ਆਉਣ ਨਹੀਂ ਸੀ ਕਰਦਾ, ਸਿਰਫ ਇੱਕੋ ਹੀ ਕਾਰਨ ਸੀ, ਮੈਂ ਵੀ ਉਹਦੇ ਤੋਂ ਕਦੀ ਦੂਰ ਨਹੀਂ ਹੋਣਾ ਚਾਹੁੰਦਾ, ਮੇਰੀ ਉਹਦੇ ਨਾਲ ਪਿਰਹਿਣੀ ਹੈ, ਪ੍ਰੀਤ ਹੈ। ਔਰ ਉਹਨਾਂ ਦੇ ਬਚਨ ਵੀ ਤੁਸੀਂ ਗੁਰਪੁਰਬ ਵਾਲੇ ਦਿਨ ਜਾਂ ਅੱਗੇ ਪਿੱਛੇ ਸੁਣਦੇ ਹੋ ਕਿ ਚਿੱਤ ਨਾ ਭਇਓ ਹਮਰੋ ਆਵਣ ਕਹਿ, ਸਾਡਾ ਚਿੱਤ ਪਰਮਾਤਮਾ ਨੂੰ ਛੱਡ ਕੇ ਆਉਣ ਨੂੰ ਕਰਦਾ ਨਹੀਂ ਸੀ, ਕਿਉਂ ਨਹੀਂ ਸੀ ਕਰਦਾ, ਕਹਿੰਦੇ ਚੁਭੀ ਰਹੀ ਸੁਰਤ ਪ੍ਰਭ ਚਰਨ ਮੈਂ, ਸਾਡੀ ਸੁਰਤ ਪਰਮਾਤਮਾ ਦੇ ਚਰਨਾਂ ਵਿੱਚ ਚੁਭੀ ਹੋਈ ਸੀ। ਇਹ ਕਿਹੜਾ ਅਗਹਿ ਰਸ ਹੈ ਜਿੱਥੇ ਜਾ ਕੇ ਬੰਦਾ ਛੱਡਣਾ ਨਹੀਂ ਚਾਹੁੰਦਾ, ਭਵਰਾ ਬਣ ਕੇ ਉੱਥੇ ਉਹਦਾ ਮਨ ਹੀ ਕਾਗਰ ਹੋ ਜਾਂਦਾ ਹੈ। ਸਤਿਗੁਰੂ ਉਸੇ ਨੂੰ ਕਹਿ ਰਹੇ ਨੇ ਬਰਸੈ ਅੰਮ੍ਰਿਤ ਧਾਰ ਬੂੰਦ ਸੁਹਾਵਣੀ, ਇੱਕ ਸੁਹਾਵਣੀ ਬੂੰਦ ਉਸ ਸਾਧਕ ਦੀ ਰਸਨਾ ਤੇ ਡਿੱਗਦੀ, ਉਹਨੂੰ ਪਾਣ ਕਰਦਾ, ਉਸ ਨੂੰ ਪੀਂਦਾ ਹੈ। ਫਿਰ ਕਹਿੰਦੇ ਸਾਜਨ ਮਿਲੇ ਸਹਿਜ ਸੁਭਾਏ, ਸੁਭਾਅ ਜਿਹੜਾ ਨਾ ਸਹਿਜ ਵਿੱਚ ਚਲਾ ਗਿਆ, ਚੰਚਲਤਾ ਮਿਟ ਗਈ, ਖਤਮ ਹੋ ਗਈ। ਸਾਜਨ ਮਿਲੇ ਪਰਮਾਤਮਾ ਦੇ ਮਿਲਣ ਦੀਆਂ ਨਿਸ਼ਾਨੀਆਂ ਸ਼ੁਰੂ ਹੋ ਗਈਆਂ, ਸਹਿਜ ਸੁਭਾਏ ਹਰਸ਼ਿਓ ਪ੍ਰੀਤ ਬਣੀ, ਪਰਮਾਤਮਾ ਦੇ ਚਰਨਾਂ ਨਾਲ ਪ੍ਰੀਤ ਬਣ ਗਈ, ਉਹਦੇ ਨਾਲ ਸਾਂਝ ਪੈਦਾ ਹੋ ਗਈ। ਸਹਿਬ ਕਹਿੰਦੇ ਹਰ ਮੰਦਰ ਆਵੇ ਜਾਂ ਪ੍ਰਭ ਭਾਵੇ, ਹੁਣ ਸਰੀਰ ਇਸ ਤਰ੍ਹਾਂ ਲੱਗਦਾ ਜਿਵੇਂ ਮੰਦਰ ਗੁਰਦੁਆਰਾ ਬਣ ਗਿਆ, ਬਿਨਾਂ ਸਾਜਾਂ ਤੋਂ ਇੱਕ ਸਿਰਫ ਸਲਾਹ ਦਾ ਕੀਰਤਨ ਜਾਰੀ ਹੋ ਗਿਆ, ਅੰਦਰ ਕੋਈ ਸਾਜ ਨਹੀਂ, ਕੋਈ ਆਵਾਜ਼ ਨਹੀਂ, ਕੋਈ ਜਥਾ ਨਹੀਂ, ਪਰ ਕੀਰਤਨ ਚੱਲੀ ਜਾਂਦਾ, ਆਵਾਜ਼ ਆਉਂਦੀ ਅੰਦਰੋਂ, ਪਰਮਾਤਮਾ ਦੀ ਸਿਰਫ ਇੱਕ ਤਾਰ ਬਣ ਕੇ ਸਵਾਸਾਂ ਵਿੱਚ ਖੋਤੀ ਗਈ ਹੈ, ਇੱਕ ਪਲ ਦੇ ਵੀ ਅੰਦਰੋਂ ਧਿਆਨ ਨਹੀਂ ਚੁੱਕਿਆ ਜਾਂਦਾ। ਉਹਨੂੰ ਕਹਿੰਦੇ ਨੇ ਕਿ ਹਰ ਮੰਦਰ ਆਵੇ, ਇਸ ਸਰੀਰ ਰੂਪੀ ਮੰਦਰ ਵਿੱਚ ਪਰਮਾਤਮਾ ਪ੍ਰਗਟ ਹੋਣ ਲੱਗ ਪਿਆ। ਕਹਿੰਦੇ ਜਾਂ ਪ੍ਰਭ ਭਾਵੈ ਧਨ ਉਭੀ, ਧਨ ਦੇ ਅਰਥ ਨੇ ਉਹ ਸਾਧੂ, ਉਹ ਸਾਧਕ, ਉਹ ਜੀਵ ਇਸਤਰੀ, ਉਭੀ ਦਾ ਅਰਥ ਹੈ ਉੱਠ ਉੱਠ ਕੇ ਖੜੀ ਹੋ ਕੇ ਗੁਣ ਸਾਰੀ ਪਰਮਾਤਮਾ ਦਾ ਰਾਹ ਤੱਕਦੀ, ਉਡੀਕ ਦੇ ਵਿੱਚ ਹੈ। ਘਰ ਘਰ ਕੰਤਰ ਵੈ ਸੋਹਾਗਣ ਹੋ ਕਿਉਂ ਕੰਸ ਵਿਸਾਰੀ, ਫਿਰ ਉਹਨੂੰ ਆਪਣੇ ਨਾਲ ਦੇ ਲੋਕ ਦੱਸਦੇ ਜਿਹੜੇ ਜੁੜੇ ਹੋਏ ਨੇ, ਫਿਰ ਪਤਾ ਲੱਗਦਾ ਵੀ ਕਿੰਨੇ ਨੂੰ ਜੁੜੇ ਨੇ, ਉਹਦੀ ਨਜ਼ਰ ਉੱਠ ਗਈ, ਹੋਰ ਵੀ ਦਿਸਣ ਲੱਗ ਪਿਆ। ਜਦੋਂ ਪਹਿਲਾਂ ਪਹਿਲਾਂ ਬੰਦਾ ਤੁਰਦਾ ਹੈ ਨਾ, ਉਦੋਂ ਤੇ ਇੱਕ ਹਉਮੈ ਦੀ ਅੰਦਰ ਛੋਟੀ ਜਿਹੀ ਵਾਸ਼ਨਾ ਹੁੰਦੀ ਹੈ, ਉਸ ਵੇਲੇ ਬੰਦਾ ਕਈ ਵਾਰੀ ਹੰਕਾਰੀ ਵੀ ਹੋ ਜਾਂਦਾ ਹੈ ਕਿ ਜਿਵੇਂ ਮੈਂ ਤੁਰਿਆ ਹੋਰ ਤੇ ਕੋਈ ਹੈ ਹੀ ਨਹੀਂ ਹੈ। ਪਰ ਜਦੋਂ ਥੋੜਾ ਜਿਹਾ ਅੱਗੇ ਗਿਆ ਨਾ, ਉੱਥੇ ਲਾਈਨ ਲੱਗੀ ਹੋਈ ਸੀ, ਉੱਥੇ ਹੰਕਾਰ ਟੁੱਟ ਗਿਆ ਸਾਰੇ, ਇੱਕ ਦੋ ਹਿੰਦ ਚਾੜੇ ਹੋ ਕਿਸ਼ਤੇ, ਇੱਕ ਤੋਂ ਇੱਕ ਅੱਗੇ ਖੜੇ ਹੋਏ, ਕੋਈ ਪਤਾ ਨਹੀਂ ਸਿੱਧੇ ਕੱਪੜਿਆਂ ਵਿੱਚ ਕਿਹੜੀ ਦੁਨੀਆਂ ਫਿਰਦੀ। ਇਸ ਤਰ੍ਹਾਂ ਉੱਥੇ ਜਾ ਕੇ ਹੰਕਾਰ ਟੁੱਟ ਗਿਆ ਵੀ ਕਿੰਨੀਆਂ ਕਿੰਨੇ ਗੁਰਮੁਖ ਨੇ ਜਿਹੜੇ ਸ਼ਰਾਬ ਤੇ ਗਏ ਨੇ। ਘਰ ਘਰ ਕੰਤ ਰਵੈ ਸੁਹਾਗਣ ਹਉ ਕਿਉਂ ਕੰਤ ਵਿਸਾਰੀ, ਫਿਰ ਮੈਂ ਇਸ ਤਰ੍ਹਾਂ ਦੇ ਪਰਮਾਤਮਾ ਨੂੰ ਕਿਉਂ ਬੁਲਾਵਾਂ, ਕਿਉਂ ਵਿਸਾਰਾਂ। ਪੂਨਮ ਘਨ ਛਾਏ ਬਰਸ ਸੁਭਾਏ, ਪੂਨਮ ਦਾ ਅਰਥ
बदल चुक गए हैं। ये वो दशा है जिथे यूं लगता है जो बदल नीवा आ जाए तो संभावना 100% हो जाती बारिश जरूर पवेगी। ਇਹ ਉਹ ਦਸ਼ਾ ਹੈ ਜਿੱਥੇ ਨਾਮ ਵਿੱਚ ਜੁੜੇ ਹੋਏ ਦੇ ਸਾਹਮਣੇ ਪਰਮਾਤਮਾ ਦਾ ਪ੍ਰੇਮ ਦਾ ਬਦਲ ਚੜ ਕੇ ਨੀਵਾ ਹੋ ਗਿਆ, ਬੂੰਦਾ ਪੈਣ ਦੀ ਤਿਆਰੀ ਹੋ ਗਈ। ਇਹ ਉੱਥੇ ਆਸ ਇੱਛਾ ਪੂਰੀ ਹੋ ਗਈ। ਬਰਸ ਸੁਭਾਏ ਮਨ ਤਨ ਪ੍ਰੇਮ ਸੁਖਾਵੇ, ਜਿਹੜਾ ਪ੍ਰੇਮ ਪਹਿਲਾਂ ਕੀਤਿਆਂ ਵੀ ਪੈਦਾ ਨਹੀਂ ਸੀ ਹੁੰਦਾ ਹੁਣ ਅੰਦਰ ਚੰਗਾ ਲੱਗਦਾ, ਮਨ ਟਿਕਾਅ ਵਿੱਚ ਆ ਗਿਆ। ਕਹਿੰਦੇ ਨਾਨਕ ਵਰਸੈ ਅੰਮ੍ਰਿਤ ਬਾਣੀ, ਅੰਮ੍ਰਿਤ ਬਾਣੀ ਦੀ ਧਾਰ ਅੰਮ੍ਰਿਤ ਰਸ ਵੈਸੇ ਨੂੰ ਕਹਿ ਅਨਹਦ ਨਾਲ ਗੁਰਬਾਣੀ ਵਿੱਚ ਅਨਹਦ ਨਾਲ ਜਿਹੜੀ ਚੀਜ਼ ਬਿਨਾਂ ਵਜਾਉਣ ਤੋਂ ਕੋਈ ਵੱਜਦੀ ਵਜਾਉਣ ਦੀ ਲੋੜ ਨਹੀਂ, ਉਹ ਬਾਣੀ ਅੰਮ੍ਰਿਤ ਨਾਲ ਭਰਪੂਰ ਔਰ ਗੁਰੂ ਦੀ ਬਾਣੀ ਬਖਸ਼ਿਸ਼ ਕਰ ਕਿਰਪਾ ਕਰ ਆਵੇ। ਇੱਕ ਨਾਦ, ਇੱਕ ਆਵਾਜ਼, ਇੱਕ ਸੰਗੀਤ ਵੱਜੀ ਜਾਂਦਾ ਹੈ ਜਿਹਨੂੰ ਸੁਣ ਕੇ ਮਨ ਖੇਵਾ ਹੁੰਦਾ ਹੈ, ਜਿਹਨੂੰ ਪਾ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਭਰਤਰੀ ਨੂੰ ਕਿਹਾ ਸੀ, ਜਿਹਨੇ ਕਿਹਾ ਸੀ ਤੁਸੀਂ ਕਿਹੜਾ ਰਸ ਪੀਂਦੇ ਹੋ, ਅਸੀਂ ਤੇ ਨਸ਼ੇ ਨੂੰ ਪੀਂਦੇ ਹਾਂ, ਤੇ ਸਤਿਗੁਰੂ ਨੇ ਕਿਹਾ ਸੀ ਗੁਣ ਕਰ ਗਿਆਨ ਧਿਆਨ ਕਰ ਧਾਰੈ ਕਰ ਕਰਨੀ ਕਸ ਪਾਈਐ ਭਾਗੀ ਭਵਨ ਪ੍ਰੇਮ ਕਾ ਦੂਜਾ ਇਤ ਰਸ ਅਮਿਉ ਜਵਾਈਐ ਬਾਬਾ ਮਨ ਮਤਵਾਰੋ ਨਾਮ ਰਸ ਪੀਵੈ ਸਹਿਜ ਰੰਗ ਰਚ ਰਹਿਆ ਐ ਨਿਸ਼ਕਣੀ ਪ੍ਰੇਮ ਵਿਦ ਲਾਗੀ ਸ਼ਬਦ ਅਨਾਥ ਗੜਿਆ ਸਿੱਧ ਸਦਾ ਦਾ ਗੀਤ। ਇਥੋਂ ਤੱਕ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਦਰਸਾਇਆ। ਆਓ ਇਹਨਾਂ ਸਮਾਂ ਆਪਾਂ ਉਸ ਨਾਮ ਨਾਲ ਉਸ ਸ਼ਬਦ ਨਾਲ ਸਾਂਝ ਪਾਈਏ ਔਰ ਅੰਦਰੋਂ ਪਾਉਣ ਦਾ ਯਤਨ ਕਰੀਏ, ਇਕਾਗਰ ਚਿੱਤ ਹੋ ਕੇ ਪੂਰੀ ਤਰ੍ਹਾਂ ਮਨ ਖਾਲੀ ਕਰਕੇ ਸੰਸਾਰ ਕੱਢ ਕੇ, ਕਿਉਂਕਿ ਇਹ ਕੁਦਰਤ ਦਾ ਨਿਯਮ ਹੈ। ਕਹਿੰਦੇ ਨੇ 24 ਘੰਟਿਆਂ ਬਾਅਦ ਤੰਦਰੁਸਤ ਰਹਿਣ ਵਾਸਤੇ ਮੈਡੀਕਲ ਕਹਿੰਦਾ ਹੈ ਬੰਦੇ ਨੂੰ 1 ਘੰਟਾ ਸੰਸਾਰ ਭੁੱਲ ਜਾਣਾ ਚਾਹੀਦਾ ਵੀ ਉਹ ਕੌਣ ਹੈ, ਕੀ ਕੰਮ ਕਰਦਾ, ਕਿੱਥੇ ਰਹਿੰਦਾ ਹੈ। ਤੇ ਸੰਸਾਰ ਨੂੰ ਭੁਲਾਉਣ ਦਾ ਤਰੀਕਾ ਗਲਤ ਬੰਦੇ ਨੇ ਵਰਤੇ, ਉਹ ਨਸ਼ੇ ਦੀ ਵਰਤੋਂ ਕਰਦਾ। ਹਜ਼ੂਰ ਨੇ ਕਿਹਾ ਉਹ ਠੀਕ ਨਹੀਂ, ਤੂੰ ਨਾਮ ਨਾਲ ਜੁੜ ਕੇ ਤੈਨੂੰ ਸੰਸਾਰ ਭੁੱਲੇਗਾ, ਤੇਰੇ ਅੰਦਰੋਂ ਤਾਜ਼ਗੀ ਤੇ ਰਸ ਮਿਲੇਗਾ। ਇਹ ਨਸ਼ੇ ਤਾਂ ਤੈਨੂੰ ਸਵੇਰੇ ਕਮਜ਼ੋਰ ਕਰ ਦਿੰਦੇ ਨੇ, ਜੇ ਤੂੰ ਨਾਮ ਰਾਹੀਂ ਆਪਣੇ ਆਪ ਨੂੰ ਉਹਦੇ ਵਿੱਚ ਲੀਨ ਕੀਤਾ ਤੇ ਸਵੇਰੇ ਤੂੰ ਕਮਜ਼ੋਰ ਨਹੀਂ ਹੋਵੇਗਾ, ਇਹਦੇ ਤੋਂ ਵੱਧ ਤਾਕਤ ਲੈ ਕੇ ਉੱਠੇਗਾ। ਸੋ ਆਓ ਇਹਦੇ ਲਈ ਆਪਾਂ ਸ਼ਬਦ ਨਾਲ ਆਪਣੀ ਧੁਨ ਵਿੱਚ ਜੋ ਅਸੀਂ ਬੋਲਦੇ ਹਾਂ ਆਵਾਜ਼ ਆਉਂਦੀ ਹੈ ਉਹਦੇ ਵਿੱਚ ਆਪਣੀ ਤਵੱਜੋ ਨੂੰ ਧਿਆਨ ਨੂੰ ਸੁਰਤ ਨੂੰ ਲਾਉਣਾ, ਸਾਰੇ ਇਕਾਗਰ ਹੋ ਕੇ ਬੈਠ ਕੇ ਜਪਣ ਦਾ ਯਤਨ ਕਰੀਏ। ਵਾਹਿਗੁਰੂ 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 Hey।
अमृत नाम निदान है।